तेरे कमल कमल गुल कह कह गावा शिष्य देखो लपंडारे दियो ददारे
जग शिष्य देखो लपनारे दियो ददारे रूपे नोखा नसे हो कोई रूपे नोखा दसे कोई नैन दिखा कै सोला कोई राम विष्ण कै परमा कोई गोविंद कै कोई माला पावन पवित्र गोद का निग मान रहे गुरु प्यारी सत संगत जीओ आओ रसना करो पवित्र ते गज के आखो जी वाहिगुरु जी का खालसा वाहिगुरु जी की फतेह। साढ़े तो पहलो आप लड़ी वार गुरमुखा ने कोलों कथा श्रवण कर रहे थे और बड़े सुंदर प्रमाण गुरमुखा ने दे रहे थे। भाई वीर सिंह की गल कर रहे थे। भाई वीर सिंह को महान पुरुष होया जिन्हें गुरु नानक साहब सिख इतिहास गिठा ना मिल के लिखिया। और एक दिन उस स्टेज पे बैठे सन ते उन्होंने सकत्तर साहब ने टाइम देता कि ज्ञानी जी तुसी भी कोई 10 मिनट बोलो। बहुत घट बोलिया करते सी। स्टेज से उठ के जब उन्हें समा लाया उन्हें आखिया मैं संगत नु श्रोतिया नु कुछ नहीं कहना चाहता। जेडे मेरे श्रेणी के मेरे वीर स्टेज पे बैठे हैं ना मैं इन्हों बेनती करना चाहना कि जो अपना जीवन है वह प्रैक्टिकल बनाओ। संगत से तो असर होगा। संत बाबा करतार सिंह जी भी यो बचन करते सिखा जे तुम किसी को एक जपजी साहब के पाठ की सिक्ख्या लेनी है ना पहलों तेरे अपने वेख पांच है फिर किसी को सिक्ख्या दी। हूँ तो बहुता यह बनया पाया कि रहत अवर कछ अवर कमावत मरनी प्रीत मुखों गण लावत जानन हार प्रभु प्रवीन बार देखना काहू तीन अवर उपदेश आप न करे आवत जावत जन्मे मरे। गुरु के सिखो जे साडा जीवन स्टेज ते कुछ हो रहा गली जांदिया कुछ हो रहा घर में जाके हो रहा ते बात नहीं बढ़ेगी। ओ गुरुख प्यारे संत बाबा मोहन सिंह जी जिन्हों को बाबा अवतार सिंह जी जेड़े कल कथा करके गया 13 साल जिन्होंने संगत की उन्होंने मैं पिछले दिन उस डेरे में गया संत भिंडर वाले बाबा सुंदर सिंह जी जिहड़ा असल डेरा उन्होंने भिंडर विखे है मैनू सुभावक उत्थे जाने का मौका मिलया। वो साधु पहले देखे मैं जेडे दिहाड़ी से एक बार बाहर आते हैं गुरु ग्रंथ साहब वाले दर्शन करने वास्ते सिर्फ एक बार दर्शन जो मैं करन गया उत्थे साडे गुरसिख सेवा करदे सी खंड पाठ दी लड़ी चल रही थी। सिखो जो मैं दर्शन किए ना सच करके जाणो भी इउं मनू लगदा सी भी इहनां दे दर्शन करी जाइए। महाराज दी बाणी दा फैसला साधक संग नहीं किस कार दर्शन भेटत होत निहाल
ਜੇ ਸਾਧੂ ਨੂੰ ਵੇਖਿਆ ਬੰਦੇ ਦਾ ਮਨ ਨਿਹਾਲ ਹੋ ਜਾਵੇ, ਸਾਧੂ ਉਹਨੂੰ ਆਖਿਆ ਜਾਂਦਾ। ਉਹਨਾਂ ਦਾ ਮੈਂ ਲਿਬਾਸ ਵੇਖਿਆ, ਮੇਰੇ ਕੱਲ ਕੋਈ ਉਹਨਾਂ ਦੇ ਜਿਹੜਾ ਤਨ ਉੱਤੇ ਕੱਪੜਾ ਚੋਲਾ ਪਾਇਆ ਸੀ ਨਾ, ਘੱਟ ਤੋਂ ਘੱਟ ਵੀ ਉਹ 10 ਸਾਲ ਪੁਰਾਣਾ ਹੋਊਗਾ। ਔਰ ਜਿਹੜਾ ਤਿੰਨਾਂ ਜਗ੍ਹਾ ਤੋਂ ਪਾਟਾ ਸੀ, ਸਿਰ ਦੀ ਦਸਤਾਰ ਵੀ ਪਾਟੀ ਸੀ, ਤੇ ਲਾਗੇ ਭਾਈ ਅਵਤਾਰ ਸਿੰਘ ਜੀ ਜਿਹਨਾਂ ਬਾਬਾ ਗੁਰਨਾਮ ਸਿੰਘ ਜੀ ਜੋ ਲੜੀਵਾਰ ਜੋ ਜਿਲਤਾਂ ਬੰਨਦੇ ਆ, ਲੜੀਵਾਰ ਦਾ ਪਾਠ ਸਿੱਖਾਂ ਨੂੰ ਸਿਖਾਉਂਦੇ ਹਨ, ਉਹਨਾਂ ਦਾ ਬੜਾ ਉਹਨਾਂ ਨਾਲ ਸਨੇਹ ਪਿਆਰ ਸੀ, ਉਹਨਾਂ ਨਾਲ ਸੰਗਤ ਕੀਤੀ ਸੀ। ਉਹਨੇ ਆਖਿਆ ਬਾਬਾ ਜੀ ਸਾਡਾ ਜੀ ਕਰਦਾ ਵੀ ਤੁਹਾਨੂੰ ਆਹ ਪੜ੍ਹਨਾ ਦਈਏ। ਉਹਨੇ ਆਖਿਆ ਨਹੀਂ, ਇਹ ਵਧੀਆ ਖਤਰਦਾਰ ਨਾ ਹੱਥ ਵਾਹ ਪੂਜੇ ਜਾਂਦੇ ਆ। ਉਹਨੇ ਆਖਿਆ ਨਹੀਂ, ਸਾਡਾ ਜੀ ਕਰਦਾ ਵੀ ਤੁਹਾਨੂੰ ਮਲਮਲ ਦਾ ਪੜ੍ਹਨਾ ਦਈਏ। ਉਹਨੇ ਆਖਿਆ ਫਿਰ ਚੋਲਾ ਵੀ ਲੰਮਾ ਚਾਹੀਦਾ, ਫਿਰ ਤਾਰਾ ਵੀ ਸੋਹਣਾ ਚਾਹੀਦਾ। ਗੁਰੂ ਕੇ ਸਿੱਖੋ, ਇੱਕ ਸਾਡੇ ਵਹਿੰਦਿਆਂ ਵਹਿੰਦਿਆਂ ਨੌਜਵਾਨ ਆਇਆ, ਮੈਂ ਉਹਨਾਂ ਦੇ ਕਹਿਣ ਦਾ ਅਸਰ ਦੱਸਣ ਲੱਗਾ। ਮੈਂ ਆਪਣੀਆਂ ਅੱਖਾਂ ਦੇ ਨਾਲ ਤੱਕਿਆ, ਨੌਜਵਾਨ ਸਿਰਦਾੜੀ ਉਹਨੇ ਮੁੰਨਿਆ, ਇੱਕ ਨਾਲ ਉਹਦਾ ਪਚੰਗੀ ਉਹਦਾ ਵੀ ਸਿਰ ਮੁੰਨਿਆ, ਇੱਕ ਉਹਦੀ ਨਾਲ ਮਾਤਾ ਸੀ। ਮਾਤਾ ਤੇ ਘੱਟ ਤੋਂ ਘੱਟ ਕੋਈ 100 ਫੁੱਟ ਦੂਰ ਹੀ ਰਹੀ ਆ, ਕਿਉਂਕਿ ਇੱਥੇ ਮਰਿਆਦਾ ਆਪਾਂ ਆਖਦੇ ਵੀ ਸਾਡੇ ਪੈਰਾਂ ਤੇ ਡਿੱਗਦੇ ਹਾਂ, ਪਰ ਕਿਸੇ ਦੀ ਜੁਰਤ ਨਹੀਂ ਕੋਈ ਮਾਈ ਉਹਨਾਂ ਦੇ ਲਾਗੇ ਚਲੇ ਜੇ। ਮੈਂ ਅੱਖਾਂ ਦੇ ਨਾਲ ਤੱਕਿਆ, ਮਹਾਂਪੁਰਸ਼ ਜਾਂਦੇ ਜਾਂਦੇ ਜਦੋਂ ਉਹਨੇ ਫਤਿਹ ਬੁਲਾਈ, ਉਹਨੇ ਆਖਿਆ ਵੀ ਆ ਕਿੱਧਰੋਂ ਆਇਆ। ਉਹਨੇ ਆਖਿਆ ਜੀ ਇਹੋ ਲੱਗਾ ਮੇਰਾ ਪਿੰਡ ਦਾ, ਕੀ ਕੰਮ ਕਰਦਾ? ਆਂਦਾ ਜੀ ਮੈਂ ਚਾਂਦੀ ਤੇ ਸੋਨੇ ਦਾ ਵਪਾਰ ਕਰਦਾ। ਮੇਰੇ ਕੰਨਾਂ ਨਾਲ ਸੁਣਦੀਆਂ ਗੱਲਾਂ, ਆਂਦਾ ਮੈਂ ਚਾਂਦੀ ਤੇ ਸੋਨੇ ਦਾ ਵਪਾਰ ਕਰਦਾ ਤੇ ਕੇਸ ਦਾੜੀ ਮੁੰਨੇ ਸੀ। ਮਹਾਂਪੁਰਸ਼ਾਂ ਨੇ ਆਪਣੇ ਚਿਹਰੇ ਤੇ ਹੱਥ ਫੇਰ ਕੇ ਤੇ ਸੰਤ ਬਾਬਾ ਲਾਗੇ ਗੁਰਨਾਮ ਸਿੰਘ ਨੂੰ ਆਤਾ ਵੀ ਇਹਨੂੰ ਦੱਸ ਦੇ ਵੀ ਸੋਨੇ ਚਾਂਦੀ ਦਾ ਵਪਾਰ ਕੀ ਹੁੰਦਾ। ਇੰਨਾ ਕਹਿ ਕੇ ਉਹ ਚਲੇ ਗਏ। ਫਿਰ ਬਾਬੇ ਕਰਤਾਰ ਸਿੰਘ ਨੇ ਉਹਨੂੰ ਸਮਝਾਤਾ ਵੀ ਤੇਰੇ ਚੰਗੇ ਭਾਗ ਤੇਰੇ ਨਾਲ ਉਹਨਾਂ ਦੇ ਬਚਨ ਬਲਾਸ ਸਾਂਝੇ ਹੋ ਗਏ ਆ, ਅੱਜ ਤੋਂ ਬਾਅਦ ਕੇਸ ਨਾ ਬਣਾਈ। ਉਸ ਨੌਜਵਾਨ ਉੱਤੇ ਇੰਨਾ ਅਸਰ ਹੋਇਆ, ਉਹਨੇ ਆਖਿਆ ਅੱਜ ਤੋਂ ਬਾਅਦ ਸਿਰ ਤੇ ਵੱਢਿਆ ਜਾਊਗਾ ਪਰ ਮੈਂ ਕੇਸਾਂ ਨੂੰ ਤਲਾਜ ਨਹੀਂ ਦਊਂਗਾ। ਇਹ ਹੈ ਕਿਸੇ ਦੇ ਜੀਵਨ ਦਾ ਅਸਰ। ਗੁਰੂ ਕੇ ਪਿਆਰਿਓ, 8-9 ਕਿੱਲੇ ਡੇਰੇ ਦੀ ਜ਼ਮੀਨ ਆ, ਮੈਂ ਫਰੂਟ ਲੈ ਕੇ ਗਿਆ ਸਿੰਘਾਂ ਵਾਸਤੇ, ਉਹਨੇ ਆਖਿਆ ਇਹਨੂੰ ਇੱਥੇ ਹੀ ਸਾਂਭ ਕੇ ਰੱਖ ਲਾ, ਕੋਈ ਵੀ ਬਾਹਰ ਦਾ ਪੈਸਾ, ਕੋਈ ਫਲ ਫਰੂਟ, ਕੋਈ ਦੁੱਧ ਪਾਣੀ ਬਿਲਕੁਲ ਉਸ ਡੇਰੇ ਵਿੱਚ ਬਾਹਰ ਦਾ ਨਹੀਂ ਵਰਤਦੇ। ਜੋ ਉਸ 8-9 ਕਿੱਲਿਆਂ ਦੀ ਕਮਾਈ ਆ ਉਹ ਵਰਤੀ ਜਾਂਦੀ ਆ। ਔਰ ਗੁਰੂ ਕੇ ਸਿੱਖੋ, 4-4, 5-5 ਲੱਖ ਰੁਪਈਆ ਲੋਕ ਬਾਹਰ ਲੈ ਕੇ ਖਲੋਤੇ ਰਹਿੰਦੇ ਆ। ਮਹਾਂਪੁਰਸ਼ ਕਾਸਿਆਂ ਨੂੰ ਭੇਜ ਦਿੰਦੇ ਪਰ ਆਪ ਡੇਰੇ ਵਿੱਚ ਨਹੀਂ ਰੱਖਦੇ। ਨਾ ਉਹਨਾਂ ਕੋਈ ਤਮਾ ਕਿਸੇ ਮਾਇਆ ਦਾ, ਨਾ ਉਹਨਾਂ ਨੂੰ ਕੋਈ ਪ੍ਰਭਤਾ ਦੀ ਲੋੜ, ਨਾ ਕੋਈ ਦੁਨੀਆਦਾਰੀ ਦੀ। ਮੈਂ ਕਿਹਾ ਇਹਨੂੰ ਆਉਂਦੇ ਆ ਸਾਧ। ਗੁਰੂ ਕੇ ਸਿੱਖੋ, ਐਸੇ ਐਸੇ ਸਾਧੂ ਗੁਰਲੇ ਆ ਕਰਦੇ ਆ ਜਿਹਨਾਂ ਨੇ ਸੰਤ ਬਾਬਾ ਗੁਰਬਚਨ ਸਿੰਘ ਖਾਲਸਾ ਢਿੰਡਰਾਂ ਵਾਲਿਆਂ ਦੀ ਸੰਗਤ ਕਰਕੇ ਏਡਾ ਉੱਚਾ ਤੇ ਸੁੱਚਾ ਜੀਵਨ ਬਣਾਇਆ। ਸਤਿਗੁਰ ਕਿਰਪਾ ਕਰੇ, ਆਓ ਜਿਹਨਾਂ ਨੇ ਬਾਣੀ ਦੀ ਓਟ ਤੱਕੀ, ਜਿਹਨਾਂ ਨੇ ਬਾਣੀ ਦਾ ਆਸਰਾ ਤੱਕਿਆ, ਬਾਣੀ ਨੇ ਉਹਨਾਂ ਦੇ ਬੇੜੇ ਸ਼ੋਰ ਸ਼ਾਗਰ ਤੋਂ ਪਾਰ ਕਰਕੇ ਰੱਖ ਦਿੱਤੇ। ਕਵਿਤਾ ਤੁਹਾਡੇ ਸਾਹਮਣੇ ਕਾਬਲੇ ਗੌਰ ਜੋੜੀ ਬਿਆਨ ਕਰ ਰਹੀ ਹੈ, ਜਿਹਨਾਂ ਨੇ ਗੁਰਬਾਣੀ ਦੀ ਓਟ ਲਈ ਤੇ ਜਿਹਨਾਂ ਨੇ ਬਾਣੀ ਦਾ ਆਸਰਾ ਤੱਕਿਆ, ਬਾਣੀ ਨੇ ਉਹਨਾਂ ਦੇ ਕਿਸ ਤਰ੍ਹਾਂ ਸਾਜ ਪਾਜ ਸਵਾਰੇ ਪਏ। ਮੈਂ ਮੇਰੀ ਨੂੰ ਮਾਰ ਕੇ ਨਿੱਕੀ ਕਰਕੇ ਕੁੱਟ, ਪਰੇਖ ਜਾਨੇ ਸਾਹਿਬ ਦੇ ਨੀਵਾਂ ਹੋ ਕੇ ਲੋਟਾ। ਹਾਂਜੀ ਬੇਸ਼ੱਕ ਦਿਨੇ ਰਾਤ ਰਹਿ ਪੜਦਾ ਤੇ ਕੁੱਝ ਹਾਸਲ ਨਹੀਂ ਹੋਣਾ, ਜਿੰਨਾ ਮਰਜ਼ੀ ਯਤਨ ਕਰੀ ਜਾ ਮਿਟ ਨਹੀਂ ਹੋ ਸਕਦਾ ਰੋਣਾ। ਦਿਨੇ ਅਮਲਾ ਤੋਂ ਕਿਹੜਾ ਕਰ ਦੂੰ ਨੇੜੇ ਮੁਕਤ ਦੁਆਰਾ, ਨਜਨ ਮਨੇ ਤਾਂ ਗੁਰ ਦੀ ਬਾਣੀ ਕਰ ਦੂੰ ਪਾਰੀ ਉਤਾਰਾ। ਕਰਦੀ ਜੋ ਉਪਦੇਸ਼ ਨ ਬਾਣੀ ਤੁਸੀਂ ਅਮਲੀ ਜੀਵਨ ਧਾਰੋ, ਫੋਕੇ ਕਰਮ ਕਾਂਡਾਂ ਵਿੱਚ ਫਸ ਕੇ ਕਾਤੋਂ ਟਕਰਾ ਮਾਰੋ। ਪਾਖੰਡਾਂ ਨੂੰ ਪੂੰਜੀ ਜਾਂਦਾ ਵੇਖ ਲਿਆ
ਪਿਛਲੇ ਦਿਨਾਂ ਵਿੱਚ ਬਾਬਾ ਜੋਰਾਵਾਲ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਆਪ ਪ੍ਰਸੰਗ ਸਰਵਣ ਕਰ ਰਹੇ ਸੀ। ਪਿਛਲਾ ਹਿੱਸਾ ਉਹਦਾ ਹਿੱਸਾ ਬਾਕੀ ਰਹਿੰਦਾ, ਮੈਂ ਉਹ ਸੁਣਾਉਣ ਦਾ ਆਪਣੇ ਸਮੇਂ ਵਿੱਚ ਯਤਨ ਕਰੂੰਗਾ। ਸਾਹਿਬਜ਼ਾਦੇ ਜਿਹਨਾਂ ਦੇ ਪਰਥਾਏ ਕਿਸੇ ਕਵੀ ਨੇ ਲਿਖਿਆ, ਹਸਰਤ ਉਹਨੂੰ ਗੁੰਚੋਂ ਪੇ ਜੋ ਬਿਲ ਖਿਲੇ ਮੁਰਝਾ ਗਏ। ਅਗਰ ਕਿਤੇ ਉਹ ਜਵਾਨ ਹੁੰਦੇ ਤੇ ਪਤਾ ਨੀ ਕੀ ਕਰ ਗੁਜ਼ਰਦੇ, ਉਹਨਾਂ ਦੇ ਬਚਪਨ ਨੇ ਵੱਡੀਆਂ ਵੱਡੀਆਂ ਜਵਾਨੀਆਂ ਤੇ ਜਜ਼ਬਾਤਾਂ ਦੇ ਦਮ ਤੋੜ ਕੇ ਰੱਖ ਦਿੱਤੇ। ਉਹ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਜੋਰਾਵਾਲ ਸਿੰਘ ਤੇ ਬਾਬਾ ਫਤਿਹ ਸਿੰਘ। ਪ੍ਰਸੰਗ ਇੱਥੇ ਪਹੁੰਚਿਆ ਸੀ ਵੀ ਜਦੋਂ ਦਾਦੀ ਮਾਤਾ ਗੁਜਰ ਕੌਰ ਜੀ ਕੋਲੋਂ ਸਿੱਖਿਆ ਲੈ ਕੇ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਵਿੱਚ ਜਾਂਦੇ ਆ, ਗੁਰੂ ਕੇ ਸਿੱਖੋ, ਜਦੋਂ ਉਹਨਾਂ ਨੇ ਬੁਲੰਦ ਆਵਾਜ਼ ਦੇ ਵਿੱਚ ਜੰਕਾਰਾ ਲਾਇਆ ਨਾ ਤੇ ਸੂਬਾ ਸੜ ਬੜ ਕੇ ਕੋਲੇ ਹੋ ਗਿਆ। ਉਹਨੇ ਆਖਿਆ ਇਹਨਾਂ ਨਿੱਕਿਆਂ ਨਿੱਕਿਆਂ ਬੱਚਿਆਂ ਨੇ ਮੇਰਾ ਮੂੰਹ ਚਲਾਇਆ, ਇਹਨਾਂ ਜਰਾ ਜਿੰਨੀ ਪਰਵਾਹ ਨਹੀਂ ਕੀਤੀ, ਮੇਰੇ ਇੱਥੇ ਨੰਗੀਆਂ ਤਲਵਾਰਾਂ ਦਾ ਪਹਿਰੇਦਾਰ ਖਲੋਤੇ ਆ, ਹੱਥ ਵਿੱਚ ਉਹਨਾਂ ਦੇ ਮੇਦੇ ਆ, ਮੇਰੇ ਇੱਕ ਇਸ਼ਾਰੇ ਨਾਲ ਇਹਨਾਂ ਦੇ ਸਿਰ ਕਲਮ ਹੋ ਸਕਦੇ ਆ, ਪਰ ਇਹਨਾਂ ਮੇਰਾ ਜਰਾ ਜਿੰਨਾ ਭੈ ਨਹੀਂ ਰੱਖਿਆ। ਖਾਲਸਾ ਜੀ ਇੱਕ ਨਾ ਤਸੱਲੀ ਹੋ ਜਾਂਦੀ ਆ ਜਦੋਂ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਆਪਣੇ ਗੁਰੂ ਦੀ ਦਸੀ ਵਡਿਆਈ ਨੂੰ ਕਾਇਮ ਰੱਖਦੇ ਆ, ਔਰ ਵਜ਼ੀਰ ਖਾਨ ਨੂੰ ਕਹਿੰਦੇ ਆ ਵੀ ਇਹ ਤੇਰੀਆਂ ਹਕੂਮਤਾਂ ਸਦਾ ਨਹੀਂ ਰਹਿਣੀਆਂ। ਜਿਹੜੀ ਜ਼ਿੰਦਗੀ ਅਸੀਂ ਜੀ ਰਹੇ ਹਾਂ ਨਾ, ਇਹ ਸਦੀਵੀ ਹੈ, ਨਾ ਡਰਾ ਨਹੀਂ ਸਾਨੂੰ ਤੇਰੀਆਂ ਡਰ ਤਲਵਾਰਾਂ ਦਾ। ਜਿਹੜੀ ਗੁਰੂ ਨਾਨਕ ਦੀ ਜੋਤ ਸਾਡੇ ਹਿਰਦੇ ਵਿੱਚ ਜਗ ਰਹੀ ਹੈ ਨਾ, ਉਹਨੂੰ ਤੂੰ ਬੁਝਾ ਨਹੀਂ ਸਕਦਾ। ਨਾ ਕਰ ਪਾਪ, ਅਸੀਂ ਤੇਰਾ ਗਵਾਇਆ ਕੀ ਆ, ਜਿੱਥੇ ਤੂੰ ਬੈਠਾ ਇੱਥੇ ਕਈ ਬਹਿ ਕੇ ਉਹ ਤੁਰ ਗਿਆ। ਆਂਦੇ ਕੋਈ ਸਿਪਾਹੀ ਦਰਬਾਨ ਕਿਸੇ ਰਾਜੇ ਦੇ ਦਰਵਾਜ਼ੇ ਗਾਲੀ ਖਲੋਤਾ ਸੀ, ਕੋਈ ਸਾਈਂ ਪਖੀਰ ਆਇਆ, ਉਹਨੇ ਆਖਿਆ ਮੈਂ ਸਰਾਂ ਦੇ ਵਿੱਚ ਰਾਤ ਕੱਟਣੀ ਆ। ਉਹਨੇ ਆਖਿਆ ਤੂੰ ਪਾਗਲ ਹੋ ਗਿਆ, ਇਹ ਰਾਜੇ ਦਾ ਮਹਿਲ ਆ, ਤੂੰ ਇਹਨੂੰ ਸਰਾਂ ਨਾ। ਉਹਨੇ ਆਖਿਆ ਤੈਨੂੰ ਭੁਲੇਖਾ ਵਾ। ਝਗੜਾ ਹੋ ਗਿਆ ਅੰਦਰ, ਰਾਜੇ ਤੱਕ ਰੌਲਾ ਗੋਲਾ ਪਹੁੰਚਿਆ। ਉਹਨੇ ਅੰਦਰੋਂ ਇੱਕ ਸਿਪਾਹੀ ਨੂੰ ਘੱਲਿਆ ਵੀ ਵੇਖ ਦਰਵਾਜ਼ੇ ਤੇ ਕਾਹਦਾ ਰੌਲਾ ਪੈ ਰਿਹਾ। ਅੰਦਰੋਂ ਜਾ ਕੇ ਉਸ ਬੰਦੇ ਨੇ ਸਿਪਾਹੀ ਨੇ ਦੱਸਿਆ ਵੀ ਮਹਾਰਾਜ ਬਾਹਰ ਕੋਈ ਸਾਈਂ ਪਖੀਰ ਆਇਆ, ਪਾਤੀ ਉਹਦੇ ਕੱਪੜੇ ਆ, ਪੈਰਾਂ ਤੋਂ ਨੰਗਾ, ਆਂਦਾ ਮੈਂ ਸਰਾਂ ਵਿੱਚ ਰਾਤ ਕੱਟਣੀ ਆ। ਉਹਨੇ ਆਖਿਆ ਉਹਨੂੰ ਮੇਰੇ ਕੋਲ ਬੁਲਾਓ। ਉਹ ਹੁਕਮਰਾਨ ਨੇ ਉਹਨੂੰ ਪੁੱਛਿਆ ਵੀ ਤੈਨੂੰ ਦੱਸਿਆ ਨੀ ਗਿਆ ਇਹ ਮੇਰਾ ਮਹਿਲ ਹੈ, ਇਹ ਮੇਰਾ ਦਰਬਾਰ ਹੈ, ਮੇਰਾ ਰਣਵਾਸ ਹੈ, ਤੂੰ ਇਹਨੂੰ ਸਰਾਂ ਨਾ, ਤੂੰ ਕਿਉਂ ਆਉਣਾ। ਉਹਨੇ ਆਖਿਆ ਰਾਜਾ ਮੈਂ 60-70 ਵਰੇ ਪਹਿਲੋਂ ਇੱਥੇ ਆਇਆ ਸਾਂ, ਜਿੱਥੇ ਤੂੰ ਬੈਠਾ ਨਾ ਇੱਥੇ ਤੂੰ ਨਹੀਂ ਸੀ, ਹੋਰ ਬੰਦਾ ਬੈਠਾ ਸੀ। ਉਹਨੇ ਆਖਿਆ ਤੂੰ ਬਿਲਕੁਲ ਠੀਕ ਆ, ਨਾ ਉਹ ਮੇਰਾ ਬਾਬਾ ਸੀ। ਆਂਦਾ ਮੈਂ 10 ਵਜੇ ਬਾਅਦ ਚ ਆਇਆ ਤੇ ਉਹ ਤੇਰਾ ਬਾਬਾ ਨਹੀਂ ਸੀ ਹੈਗਾ। ਆਂਦਾ ਤੂੰ ਦਰੁਸਤ ਆ, ਨਾ ਉਹ ਮੇਰਾ ਬਾਪ ਸੀ। ਤੇ ਆਂਦਾ ਮੈਂ ਹੁਣ ਆਇਆ, ਉਹ ਤੇਰਾ ਬਾਪ ਨਹੀਂ ਹੈਗਾ, ਹੁਣ ਤੂੰ ਆ, ਤੇ ਜਦੋਂ ਤੂੰ ਨਹੀਂ ਰਹਿੰਦਾ। ਉਹਨੇ ਆਖਿਆ ਉਦੋਂ ਮੇਰਾ ਪੁੱਤਰ ਬੈਠੇਗਾ। ਉਹਨੇ ਆਖਿਆ ਉਹ ਤੇਰਾ ਬਾਬਾ ਆਇਆ ਤੁਰ ਗਿਆ, ਤੇਰਾ ਬਾਪ ਆਇਆ ਨਹੀਂ ਰਿਹਾ, ਤੂੰ ਆਇਆ ਤੁਰ ਜਾਣਾ। ਤੇ ਜਿੱਥੇ ਕੋਈ ਨਿਤ ਆਵੇ ਨਿਤ ਜਾਵੇ, ਉਹ ਘਰ ਹੁੰਦਾ ਕਿ ਸਰਾਂ ਹੁੰਦੀ ਓਏ, ਤਦ ਛੱਡ ਕੇ ਥੱਲੇ ਆ ਗਿਆ। ਉਹਨੇ ਆਖਿਆ ਉਹ ਸਾਈਂ ਪਖੀਰ ਮੈਨੂੰ ਅਕਲ ਦੇ ਤੀ। ਉਹ ਸਾਹਿਬਜ਼ਾਦਿਆਂ ਨੇ ਆਖਿਆ ਵਜ਼ੀਰ ਖਾਨ ਇਹ ਤੇਰੀਆਂ ਹਕੂਮਤਾਂ ਸਦਾ ਨਹੀਂ ਰਹਿਣੀਆਂ, ਇੱਕ ਦਿਨ ਖਾਲਸਾ ਆਏਗਾ ਇਹਨੂੰ ਸਭ ਕੁਝ ਮਲੀਆ ਮੇਲ ਕਰ ਦੇਗਾ। ਗੁਰੂ ਕੇ ਸਿੱਖੋ, ਜਿਸ ਤਰ੍ਹਾਂ ਸਾਹਿਬਜ਼ਾਦਿਆਂ ਨੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਉਸ ਸੂਬਾ ਵਜ਼ੀਰ ਖਾਨ ਨੂੰ ਮੂੰਹ ਤੋੜਵਾ ਜਵਾਬ ਦਿੱਤਾ, ਉਹਨਾਂ ਲੈਣਾ ਨੂੰ ਤੁਹਾਡੇ ਸਾਹਮਣੇ ਜੋੜੀ ਇਉਂ ਬਿਆਨ ਕਰ ਰਹੀ ਜੀ। ਜਿਉਂਦੇ ਚਿਹਰੇ ਤੂੰ ਵਿੱਚ ਚੈ ਦਵਾਰ, ਅਸਾਂ ਵੀ ਤੇਰੀ ਇਨ ਮੰਨਣੀ, ਜਾਨ ਦਿਆਂਗੇ ਧਰਾਂ ਦੇ ਉੱਤਵਾ, ਸਾਰੀ ਤੇ
ਜਾਨਾ ਦੇਵਾਂਗੇ ਧਰਮੀ ਉਤਵਾਰ ਓਏ ਅਥਾਣੀ ਤੇਰੀ ਇਨ ਮੰਨਣੀ ਜੰਨੂ ਚੰਦੜੇ ਨੇ ਜ਼ੁਲਮ ਕਮਾਇਆ ਸੀ ਲੋਹਾ ਤੱਤੀਆਂ ਤੇ ਗੁਰਾਂ ਨੂੰ ਚੰਦੂ ਚੰਦਰੇ ਨੇ ਜ਼ੁਲਮ ਕਮਾਇਆ ਸੀ ਲੋਹਾ ਤੱਤੀਆਂ ਤੇ ਗੁਰਾਂ ਨੂੰ ਬਿਠਾਇਆ ਸੀ ਚੰਦੂ ਚੰਦਰੇ ਨੇ ਜ਼ੁਲਮ ਕਮਾਇਆ ਸੀ ਲੋਹਾ ਤੱਤੀਆਂ ਤੇ ਗੁਰਾਂ ਨੂੰ ਬਿਠਾਇਆ ਸੀ ਬਦਲਾ ਸੀ ਸ਼ਿਵ ਅਵਤਾਰ ਤੇਰੀ ਇਨ ਮੰਨਣੀ
ਵੀਰ ਸੁਪੁੱਤਰ ਕਿੰਨੇ ਕਿੰਨੇ ਡਰਾਵੇ ਦਿੱਤੇ ਤੇ ਕਿੰਨੇ ਕਿੰਨੇ ਲਾਲਚ ਦਿੱਤੇ। ਉਹ ਬੱਚਿਓ ਤੁਸੀਂ ਮੁਸਲਮਾਨ ਬਣ ਜਾਓ, ਤੁਹਾਨੂੰ ਬੇਗਮਾਂ ਦੇ ਡੋਲੇ ਦਿੰਦੇ ਹਾਂ, ਤੁਹਾਨੂੰ ਜਗੀਰਾਂ ਦਿੰਦੇ ਹਾਂ, ਬਾਦਸ਼ਾਹੀਆਂ ਦੇ ਦਿੰਦੇ ਹਾਂ, ਸੁੰਦਰ ਮਹਿਲ ਦਿੰਦੇ ਹਾਂ, ਪਰ ਮੁਸਲਮਾਨ ਬਣ ਜਾਓ। ਉਹਨਾਂ ਆਖਿਆ ਮੁਸਲਮਾਨ ਬਣ ਦਿੰਦੇ ਹਾਂ, ਪਰ ਤੂੰ ਦੱਸ ਮੁਸਲਮਾਨ ਧਰਮ ਵਿੱਚ ਜੇ ਤੇ ਬੰਦੇ ਨੂੰ ਰਹਿ ਕੇ ਮੌਤ ਨਾ ਆਉਣੀ ਹੋਏ ਤੇ ਫਿਰ ਤੇ ਬਣ ਜਾਈਏ, ਜਦੋਂ ਪਤਾ ਵੀ ਇਹ ਮੌਤ ਨੇ ਸਭ ਨੂੰ ਖਾ ਜਾਣਾ ਤੇ ਫਿਰ ਧਰਮੋਂ ਬਧਰਮ ਹੋ ਕੇ ਕਿਉਂ ਮਰੀਏ। ਧਰਮ ਇੱਕ ਕਿੱਡੀ ਚੰਗੀ ਚੀਜ਼ ਹੈ, ਸਤਿਗੁਰ ਕਿਰਪਾ ਕਰੇ। ਅੱਜ ਦੇਖੋ ਸਾਡੀ ਕਿੱਥੇ ਹਾਲਤ ਆ, ਇੱਕ ਨੌਜਵਾਨ ਗੁਰੂ ਦੀ ਸੇਵਾ ਕਰਦਾ ਤੇ ਗੁਰੂ ਦੇ ਪੈਂਕੜੇ ਤੋਂ ਛਿੜ ਗਿਆ, ਗ੍ਰੰਥੀ ਸਾਹਿਬਾਨ ਹੁੰਦਾ ਆ ਮੇਰੇ ਵੀ ਲੁਧਿਆਣੇ ਦੇ ਬੈਠੇ ਪਿੰਡ ਭੂਨੇ ਦੀ ਗੱਲ ਹੈ। ਸੇਵਾ ਕਰਦਾ ਕਰਦਾ ਉਹਨੇ 50-60 ਹਜ਼ਾਰ ਰੁਪਇਆ ਇਕੱਠਾ ਕਰ ਲਿਆ ਤੇ ਜੰਡ ਤੇ ਟੇਟੇ ਚੜ ਗਿਆ। ਉਹਨੇ ਆਖਿਆ ਵੀ ਇੰਨੇ ਘੋਰ ਕਰਨਾ ਤੇ ਤੈਨੂੰ ਆਪਾਂ ਜਰਮਨ ਘਰ ਜਾਣਾ। 1.5 ਲੱਖ ਰੁਪਇਆ ਕਰ ਲਿਆ ਉਹਨੇ ਇਕੱਠਾ। ਜੰਟ ਨੇ ਉਹਨੂੰ ਖਾ ਕੇ ਪੈਸੇ ਤੇ ਮਾਸਕੋ ਵਾਲੇ ਜਹਾਜ਼ ਤੇ ਚੜਾ ਤਾ। ਪਰ ਉਹਨੇ ਇਹ ਗੱਲ ਆਖੀ ਵੀ ਲੋ ਵੀ ਏਦਾਂ ਵੀ ਸੁਖਵਿੰਦਰ ਸਿੰਘ ਏਦਾਂ ਵੀ ਆ ਜਿਹੜਾ ਜੇ ਮੇਰਾ ਛੇਤੀ ਲਾਉਣਾ ਹੀ ਨਾ ਤੇ ਆਹ ਕੰਮ ਥੋੜਾ ਤੈਨੂੰ ਸਫਾ ਕਰਨਾ ਪੈਣਾ, ਫੋਟੋ ਕਲੀਨ ਸ਼ਾਇਦ 6 ਚਾਹੀਦੀ ਆ। ਉਹਨੇ ਆਖਿਆ ਫਿਕਰ ਨਾ ਕਰ, ਤੈਨੂੰ ਸਵੇਰ ਨੂੰ ਕਲੀਨ 6 ਮਿਲੂਗੀ। ਉਹਨੇ ਜਦੋਂ ਚੜਾਤਾ ਮਾਸਕੋ ਵਾਲੇ ਜਹਾਜ਼ ਤੇ 6 ਮਹੀਨੇ ਜੂਠੇ ਭਾਂਡੇ ਮਾਜ ਕੇ ਟਿਕਟ ਜੋ ਕੇ ਪੈਸੇ ਕਰਕੇ ਤੇ ਫਿਰ ਰੋਂਦਾ ਤੁਰਿਆ ਇੰਡੀਆ ਨੂੰ। ਇਹੋ ਜਿਹੇ ਵੀ ਹੈਗੇ ਆ, ਸਤਿਗੁਰ ਕਿਰਪਾ ਕਰੇ ਸਾਡਾ ਧਰਮ ਕਿੱਥੇ ਖਲੋਤਾ। ਇੱਕ ਨੌਜਵਾਨ ਸਾਡੇ ਰਿਸ਼ਤੇਦਾਰ ਜਿੱਥੇ ਇੰਗਲੈਂਡ 'ਚ ਰਹਿੰਦਾ ਇੱਥੇ ਆ ਕੇ ਵਿਆਹ ਕਰਾ ਲਿਆ ਤੇ ਉੱਥੇ ਜਾ ਕੇ ਫਿਰ ਡਬਲ ਕਰਦੇ ਆਏ। ਮੰਮੀ ਉਸ ਵਿਆਹ ਵਿੱਚ ਸ਼ਾਮਿਲ ਹੋਇਆ ਤੇ ਉਹ ਗੋਰੀ ਜਦੋਂ ਉਹਨਾਂ ਵਿਆਹ ਉੱਥੇ ਕਰਾਉਣ ਗਈ, ਉਹਨੂੰ ਪੱਲਾ ਕਿੰਨੇ ਫੜਾਉਣਾ ਸੀ ਤੇ ਮੁੰਡੇ ਦਾ ਪਿਓ ਆ ਕੇ ਵੀ ਮੈਂ ਆਖਿਆ ਤੂੰ ਸਿਆਣਾ ਤੂੰ ਪੱਲਾ ਫੜਾ ਦੇ, ਮੈਂ ਕਿਹਾ ਪੱਲਾ ਵੀ ਤੂੰ ਫੜਾ। ਉਹਨੇ ਮੈਂ ਉਸ ਮੁੰਡੇ ਨੂੰ ਸਿਰ ਤੇ ਪੁੰਡਿਆ ਵੇਖਿਆ, 20 ਕਿੱਲੇ ਜ਼ਮੀਨ, 2 ਭਰਾ ਸੀ ਤੇ ਘਰਦਿਆਂ ਨੇ ਇਹੋ ਜਿਹੀ ਕਾਰ ਕੀਤੀ, ਜਿਹੜੇ ਆਪਣੇ ਹੈਗੇ ਸੀ ਨਾ 10 ਉਹ ਵੀ ਗਹਿਣੇ ਪਾ ਕੇ ਤੇ ਆਉਂਦਾ ਮੈਂ ਉੱਥੇ ਇੰਗਲੈਂਡ ਝੋਟਰ ਲਿਆ ਵਾ, ਸਭ ਕੁਝ ਸਾਫ਼ ਕਰਕੇ ਆ ਗਿਆ। ਜਿੰਨਾ ਮਾਪਿਆਂ ਨੇ ਉਹਦੇ ਉੱਤੇ ਇੰਨੀਆਂ ਇੰਨੀਆਂ ਆਸਾਂ ਰੱਖੀਆਂ ਸੀ, ਧਰਮ ਵੀ ਗਿਆ ਤੇ ਮਾਪਿਆਂ ਤੋਂ ਵੀ ਗਿਆ। ਸਤਿਗੁਰ ਕਿਰਪਾ ਰਹੇ, ਬੜੇ ਬੜੇ ਇਹੋ ਜਿਹੇ ਮਿਲਦੇ ਨੇ, ਜਰਮਨ ਦੇ ਵੀਰ ਬੈਠੇ ਆ ਉੱਥੇ, ਇੱਕ ਨੇ ਹੋਟਲ ਖੋਲਿਆ, ਸਾਡਾ ਪਹਿਲਾ ਪੜਾਈ ਉਹਨਾਂ ਉੱਥੇ ਕੀਤਾ। ਅਸੀਂ ਆਖਿਆ ਵੀ ਅਸੀਂ ਤੇ ਵੀ ਸਾਡਾ ਪਰਾ ਦਾ ਕਰਾ ਲਿਆ ਗੁਰਦੁਆਰੇ 'ਚ, ਸਾਨੂੰ ਵੀ ਇੱਥੇ ਤੁਹਾਡੇ ਭੋਜਨ ਚਾਹੀਦੇ ਜਿਹੜੇ ਤੁਸੀਂ ਗੋਰਿਆਂ ਨੂੰ ਛਕਾਉਂਦੇ ਜੀ। ਉਹ ਮੈਂ ਆਖਿਆ ਬੱਚੇ ਆਹਦਾ ਬੱਚੇ ਜਰਮਨ 'ਚ ਵਿਆਹ ਕਰਾ ਲਿਆ ਸੀ ਤੇ ਬੱਚੇ ਹੋ ਗਏ 15-15, 16-16 ਸਾਲਾਂ ਦੇ ਤੇ ਉਹ ਘਰ ਵਾਲੀ ਮੈਨੂੰ ਛੱਡ ਕੇ ਤੁਰ ਗਈ, ਨਾਲ ਹੀ ਬੱਚੇ ਤੁਰ ਗਏ ਆ। ਆਹਦਾ 50 ਸਾਲ ਦੀ ਉਮਰ ਹੋ ਗਈ, ਹੁਣ ਕਿਸੇ ਨੇ ਵਿਆਹ ਨਹੀਂ ਕਰਨਾ। ਸਾਡਾ ਧਰਮ ਇੱਥੇ ਖਲੋਤਾ, ਸਤਿਗੁਰੂ ਕਿਰਪਾ ਕਰੇ। ਗੁਰੂ ਕੇ ਸਿੱਖੋ, ਉਹ ਗੁਰੂ ਗੋਬਿੰਦ ਸਿੰਘ ਦੇ ਵੀਰ ਸਪੁੱਤਰ, ਉਹਨਾਂ ਨੂੰ ਕਿਹੜੇ ਕਿਹੜੇ ਰਾਜ ਤੇ ਕਿਹੜੇ ਕਿਹੜੇ ਸੁੱਖ ਨਹੀਂ ਸੀ ਮਿਲਦੇ। ਉਹਨੇ ਆਖਿਆ ਮਾਤਾ ਦੀ ਚੰਗੀ ਸਿੱਖਿਆ ਸੀ। ਉਹਨੇ ਆਖਿਆ ਬੇਟੇ ਤੁਹਾਨੂੰ ਬੜਾ ਡਰਾਉਣਗੇ, ਬੜੇ ਤੁਹਾਨੂੰ ਲਾਜ ਦੇਣਗੇ, ਪਰ ਮਰਦਾਂ ਨੂੰ ਕਦੇ ਦੌਲਤ ਖਰੀਦ ਨਹੀਂ ਸਕਦੀ, ਸੂਰਮਿਆਂ ਨੂੰ ਕਦੇ ਤਲਵਾਰਾਂ ਨਹੀਂ ਡਰਾ ਸਕਦੀਆਂ। ਬੇਟੇ ਜਿੰਨਾ ਚਿਰ ਤੱਕ ਤੁਹਾਡੇ ਸਰੀਰ ਅੰਦਰ ਸਵਾਸਾਂ ਦੀ ਲੜੀ ਚੱਲਦੀ ਹੈ ਨਾ, ਕਿਤੇ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਨੂੰ ਦਾਗ ਨਾ ਮਾਰ ਦਿਓ। ਚੰਗੀ ਸਿੱਖਿਆ ਲੈ ਕੇ ਮਾਤਾ ਤੋਂ ਫਿਰ 12 ਪਾਹ ਨੂੰ ਸੂਬੇ ਦੀ ਕਚਹਿਰੀ ਵਿੱਚ ਉਸੇ ਤਰ੍ਹਾਂ ਬੁਲੰਦ ਆਵਾਜ਼ ਵਿੱਚ ਜੰਕਾਰਾ ਲਾਇਆ। ਉਹਨਾਂ ਆਖਿਆ ਬੱਚਿਓ ਜੇ ਤੁਹਾਨੂੰ ਛੱਡ ਦਈਏ ਤੇ ਕੀ ਕਰੋਗੇ। ਉਹਨਾਂ ਆਖਿਆ ਅਸੀਂ ਜੰਗਲਾਂ ਵਿੱਚ ਜਾਵਾਂਗੇ, ਹਥਿਆਰ ਖਰੀਦਾਂਗੇ, ਆਪਣੇ ਭਰਾਵਾਂ ਨਾਲ ਰਹਾਂਗੇ ਤੇ ਜਿੰਨਾ ਚਿਰ ਤੱਕ ਜਾਲਮ ਸਰਕਾਰ ਜ਼ੁਲਮ ਕਰਦੀ ਰਹੂਗੀ ਉਹਦੇ ਨਾਲ ਲੋਹਾ ਲੈਂਦੇ ਰਹਾਂਗੇ। ਲਾਗੋ ਸੁਚਾਨੰਦ ਬੋਲ ਪਿਆ, ਉਹਨੇ ਆਖਿਆ ਸੱਪ ਦੇ ਬੱਚੇ ਆ ਤੇ ਇਹਨਾਂ ਦਾ ਸਿਰੀਆਂ ਤਾਂ ਚੁੱਕਣ ਚੁੱਕਣ ਤੋਂ ਸਿਰ ਫੇਰਨਾ ਚਾਹੀਦਾ। ਲਾਗੋ ਹਾ ਦਾ ਨਾਰਾ ਵੀ ਸ਼ੇਰ ਖਾਂ ਨੇ ਮਾਰਿਆ। ਉਹਨੇ ਆਖਿਆ ਬਾਲਕ ਤੋਂ ਕੀ ਰਿਹਾ, ਜੇ ਬਾਲਕ ਤੇ ਵਾਰ ਕਰਨਾ ਸ਼ਰ੍ਹਾਂ ਦੇ ਉਲਟ ਹੈ, ਪਰ ਉਹਦੀ ਕੌਣ ਸੁਣਦਾ ਸੀ। ਉਹਨਾਂ ਆਖਿਆ ਜੇ ਕੋਈ ਬਦਲਾ ਲੈਣਾ ਸੀ ਇਹਨਾਂ ਦੇ ਪਿਓ ਤੋਂ ਲਓ, ਇਹਨਾਂ ਬੱਚਿਆਂ ਦਾ ਕਿ ਸੂਰ ਮਸੂਮਾਂ ਦਾ। ਪਰ ਜਦੋਂ ਕੋਈ ਵੀ ਈਨ ਬੱਚੇ ਨਾ ਮੰਨੇ ਤੇ ਗੁਰੂ ਕੇ ਸਿੱਖੋ, ਫਿਰ ਇਹਨਾਂ ਨੂੰ ਦੀਵਾਰ ਵਿੱਚ ਚਿੰਨ ਦਾ ਇਹਨਾਂ ਨੇ ਫੈਸਲਾ ਕਰ ਲਿਆ। ਇਹ ਸਰਕਾਰ ਨੂੰ ਪੁਰਾਣੀ ਆਦਤ ਸੀ, ਤੁਸੀਂ ਆਖੋਗੇ ਵੀ ਇਹ ਤੋਂ ਪਹਿਲਾਂ ਵੀ ਕਿਸੇ ਨੂੰ ਦੀਵਾਰ ਚਿਣਿਆ ਸੀ। ਉਹ ਮਹਾਂਪੁਰਸ਼ ਜਿਹਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਸਦਨਾ ਜਿਹਨੂੰ ਨੀਂਹ ਥੱਲੇ ਦੇਖ ਕੇ ਇਹਨਾਂ ਨੇ
ਸ਼ਹੀਦ ਕੀਤਾ ਸੀ। ਸ਼ਾਸ਼ਨ ਦੇਵ ਤੇ ਬਾਸ਼ਨ ਦੇਵ ਜਦੋਂ ਕੋਈ ਨੀ ਇਹ ਪਾਪ ਕਰਨ ਨੂੰ ਤਿਆਰ ਹੁੰਦਾ ਤੇ ਉਹ ਸੂਬੇ ਵਜ਼ੀਰ ਖਾਨ ਨੇ ਆਖਿਆ ਮੈਂ ਮੂੰਹ ਮੰਗਿਆ ਉਹਨੂੰ ਦੌਲਤਾਂ ਦਊਂਗਾ ਜਿਹੜਾ ਇਹਨਾਂ ਬੱਚਿਆਂ ਨੂੰ ਸ਼ਹੀਦ ਕਰੂਗਾ। ਫਿਰ ਸ਼ਾਸ਼ਨ ਦੇਵ ਤੇ ਬਾਸ਼ਨ ਦੇਵ ਜਿਹਨਾਂ ਦਾ ਇੱਥੇ ਮੁਕੱਦਮਾ ਚੱਲਦਾ ਸੀ ਉਹਨਾਂ ਆਖਿਆ ਜੇ ਸਾਡਾ ਮੁਕੱਦਮਾ ਖਾਰ ਕੇਸ ਬਲੀ ਕੀਤਾ ਜਾਵੇ ਤੇ ਅਸੀਂ ਇਹ ਪਾਪ ਕਰਾਂਗੇ। ਬੰਦਾ ਕੀ ਕੁਝ ਨੀ ਕਰਦਾ ਆਪਣੀ ਜਾਨ ਬਚਾਉਣ ਵਾਸਤੇ। ਉਹਨਾਂ ਜਾਲਮਾਂ ਨੇ ਕੁਝ ਇਤਿਹਾਸਕਾਰ ਇਹ ਲਿਖਦੇ ਆ ਵੀ ਬੱਚਿਆਂ ਨੂੰ ਪਹਿਲੋਂ ਨੀਹਾਂ ਦੇ ਵਿੱਚ ਖਿਲਾਰਿਆ ਗਿਆ ਤੇ ਨੀਂਹ ਜਦੋਂ ਗਲਾਂ ਤੱਕ ਆਈ ਆ ਗੜਗੜਾਹਟ ਕਰਕੇ ਡਿੱਗ ਪਈ ਆ। ਤੁਸੀਂ ਰੋਜ਼ ਨਵੇਂ ਨਵੇਂ ਪ੍ਰਚਾਰਕਾਂ ਕੋਲੋਂ ਇਤਿਹਾਸ ਹੁੰਦੇ ਤੁਸੀਂ ਸਾਡੇ ਤੋਂ ਬਹੁਤ ਸਿਆਣੇ ਨੇ ਪਰ ਇਤਿਹਾਸਕਾਰਾਂ ਦੀਆਂ ਵੱਖ ਵੱਖ ਰਹਿਣਾ। ਕਿਸੇ ਨੇ ਕੁਝ ਲਿਖਿਆ ਕਿਸੇ ਨੇ ਕੁਝ ਲਿਖਿਆ। ਕੋਈ ਨੇ ਤੇ ਲਿਖਿਆ ਵੀ ਜਦੋਂ ਬੱਚੇ ਗਲਾਂ ਤੱਕ ਨੀਂਹ ਗਈ ਆ ਨਾ ਤੇ ਨੀਂਹ ਗੜਗੜਾਹਟ ਕਰਕੇ ਡਿੱਗ ਪਈ ਆ ਤੇ ਇਹਨਾਂ ਬੱਚਿਆਂ ਨੂੰ ਮਨਿਆਈ ਪਿਆ ਕੇ ਫਿਰ ਹੋਸ਼ ਵਿੱਚ ਲਿਆਂਦਾ ਤੇ ਇਹਨਾਂ ਦੀਆਂ ਛਾਤੀਆਂ ਉੱਤੇ ਗੋਡੇ ਰੱਖ ਕੇ ਛੁਰੀਆਂ ਨਾਲ ਸ਼ਹੀਦ ਕੀਤਾ। ਕੋਈ ਇਤਿਹਾਸਕਾਰ ਲਿਖਦੇ ਵੀ ਇਹਨਾਂ ਦੀਆਂ ਗਰਦਨਾਂ ਇਹਨਾਂ ਦੇ ਸੀਸ ਧੜ ਨਾਲ ਜੁਦਾ ਕਰ ਦਿੱਤੇ ਆ। ਆਓ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ ਜਿਸ ਤਰ੍ਹਾਂ ਸ਼ਹੀਦੀਆਂ ਪਾਉਂਦੇ ਕੌਮ ਦੇ ਸ਼ਿੰਗਾਰ ਉਹਨਾਂ ਲੈਣਾਂ ਨੂੰ ਤੁਹਾਡੇ ਸਾਹਮਣੇ ਕਵਿਤਾ ਵਿੱਚ ਬਿਆਨ ਕੀਤਾ ਜਾ ਰਿਹਾ। ਛੰਦ ਦਾ ਸਿਰ ਲੇਖ ਹੈ ਉਹ ਚਿਣ ਤੇ ਵਿੱਚ ਨੀਆਂ ਦੇ ਤੇ ਪੋਤੇ ਪੋਤੇ ਮਾਂ ਗੁਜਰੀ ਦੇ ਛੋਟੇ ਨਾਲ ਮਮੇ ਦਰਦਾਨੇ ਤਲਵਾਰਾ ਥੱਲੇ ਲੈ ਤੋੜ ਮਸੂਮ ਦਵੇ ਲੜਕੇ ਵਾਲ ਦਵਾਰਾ ਥੱਲੇ ਕਦੇ ਹੋਣੇ ਮਾਫ ਨਹੀਂ ਫਤਿਹ ਸਿੰਘ ਦੁੱਲਾ
ਸੁੱਟ ਗਿਆ ਖੂਨ ਜਿਸਮ ਚੋਂ ਸਾਰਾ ਅੱਜ ਭਾਰਤ ਮਾਤਾ ਦੇ ਮਿੱਤ ਜਾਲ ਮਕੂਰ ਗਲੋਟੇ ਜਿਨ ਦੇ ਵਿੱਚ ਨੀਹਾਂ ਹਿੰਦੁਸਤਾਨ ਦੀ ਧਰਤੀ ਤੇ ਸਰਹੰਦ ਦੇ ਸ਼ਹਿਰ ਚ ਇੱਕ ਵੱਡਾ ਜ਼ੁਲਮ ਹੋਇਆ। ਆਂਦੇ 2200 ਘਰ ਸੀ ਨੂਹਾਂ ਦਾ 2200 ਘਰ ਸਿੱਖੋ ਇੰਨਾ ਸੋਗ ਮਨਾਇਆ ਕਿਸੇ ਨੇ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਾਲੀ। ਕੋਈ ਉਹਨਾਂ ਮ੍ਰਿਤਕ ਦੇਹਾਂ ਦਾ ਸਸਕਾਰ ਕਰਨ ਨੂੰ ਤਿਆਰ ਨਹੀਂ ਹੁੰਦਾ ਜਿਹੜਾ ਇੱਕ ਲਾਗੇ ਜਿੱਥੇ ਨਿਹੰਗਾਂ ਦਾ ਪੜਾ ਗੁਰਦੁਆਰਾ ਭਵਾਨਗੜ੍ਹ ਹੈ ਨਾ ਉਹ ਇਵੇਂ ਨਹੀਂ ਬਣਾਇਆ। ਆਂਦੇ ਇਹਨਾਂ ਦੇਹਾਂ ਨੂੰ ਆਂਦੇ ਵੀ ਇੱਥੇ ਸੁੱਟ ਦਿੱਤਾ। ਆਂਦੇ ਉਹਨਾਂ ਦੇਹਾਂ ਦਾ ਸ਼ੇਰ ਪਹਿਰਾ ਦਿੰਦਾ ਰਿਹਾ ਸ਼ੇਰ ਕੋਈ ਸਤਿਕਾਰ ਕਰਨ ਨੂੰ ਤਿਆਰ ਨਹੀਂ ਜਿੰਨਾ ਰਹੇ ਉਹ ਟੋਡਰ ਮੱਲ ਜੋਈ ਸਰਹੰਦ ਦੇ ਰਹਿਣ ਵਾਲਾ ਸੂਬੇ ਦੀ ਕਚਹਿਰੀ ਵਿੱਚ ਆਇਆ। ਉਹਨੇ ਆਖਿਆ ਇਹਨਾਂ ਬੱਚਿਆਂ ਦਾ ਇਹਨਾਂ ਦੇਹਾਂ ਦਾ ਮੈਂ ਸਤਿਕਾਰ ਕਰਨਾ ਚਾਹੁੰਦਾ। ਉਹਨੇ ਆਖਿਆ ਮੁੱਲ ਲੈ ਕੇ ਜਗ੍ਹਾ ਕਰ ਸਕਦਾ। ਸਿੱਖੋ ਜਿੰਨੀ ਘਰ ਦੀ ਪੂੰਜੀ ਇਕੱਠੀ ਕੀਤੀ ਸੀ ਨਾ ਉਹ ਜੌਹਰੀ ਟੋਡਰ ਮੱਲ ਨੇ ਸਾਰੀ ਦੀ ਸਾਰੀ ਉਹਨਾਂ ਬੱਚਿਆਂ ਦੇ ਸੰਸਕਾਰ ਵਾਸਤੇ ਉਹ ਜਗ੍ਹਾ ਮੋਹਰਾਂ ਖੜੀਆਂ ਕਰਕੇ ਲਈ ਜਿੱਥੇ ਜੋਤੀ ਸਰੂਪ ਗੁਰਦੁਆਰਾ ਸੁਸ਼ੋਭਿਤ ਹੈ। ਕੋਈ ਮਾੜੇ ਤੋਂ ਮਾੜਾ ਵੀ ਗਰੀਬ ਤੋਂ ਗਰੀਬ ਵੀ ਮਰੇ ਨਾ ਉਹਦੇ ਨਾਲ ਵੀ 10-20 ਬੰਦੇ ਹੁੰਦੇ ਆ। ਪਰ ਤਖਤਾਂ ਦੇ ਮਾਲਕ ਕਲਗੀਆਂ ਵਾਲੇ ਪਾਤਸ਼ਾਹ ਜਿਹਦੇ 2 ਪੁੱਤਰ ਤੇ 1 ਮਾਤਾ ਤੇ ਨਾਲ ਨੀ ਤੁਰਿਆ ਟੋਡਰ ਮੱਲ ਜੋਹਰੀ ਨੇ 4 ਬੰਦੇ ਕੰਧਾ ਦੇਣ ਵਾਸਤੇ ਮਾਤਾ ਗੁਜਰੀ ਦਾ 4 ਬੰਦੇ ਦਿਹਾੜੀ ਤੇ ਕੀਤੇ। ਆਪ ਵੱਡੇ ਸਾਹਿਬਜ਼ਾਦੇ ਨੂੰ ਚੁੱਕਿਆ ਤੇ ਛੋਟਾ ਬਾਬਾ ਫਤਿਹ ਸਿੰਘ ਆਪਣੀ ਘਰਵਾਲੀ ਦੇ ਮੋਢੇ ਲਾ ਕੇ ਤੇ ਉਹਨੇ ਇੱਕ ਵੱਡਾ ਪੁੱਲ ਕੀਤਾ। ਸਿੱਖੋ ਦੁਨੀਆਂ ਉੱਤੇ ਉਹਦਾ ਚੂਰ ਜੋਗਾ ਨਾਂ ਰਹਿ ਗਿਆ। ਅੱਜ ਟੋਡਰ ਮਾਲ ਦੀਵਾਨ ਹਾਲ ਜਿੱਥੇ ਲੱਖਾਂ ਸੰਗਤਾਂ ਬਹਿ ਕੇ ਗੁਰੂ ਕਾ ਜਸ ਸੁਣਦੀਆਂ ਉਹਦੇ ਨਾਂ ਦਾ ਅੱਜ ਦੀਵਾਨ ਹਾਲ ਬਣਿਆ ਹੈ। ਇਸ ਤੋਂ ਬਾਅਦ ਉਹ ਪਾਪ ਕਰਕੇ ਆਉਂਦੇ ਵੀ ਇੰਨਾ ਡਰਿਆ ਵਜ਼ੀਰ ਖਾਨ ਇੰਨਾ ਡਰਿਆ ਇਤਿਹਾਸ ਦੱਸਦਾ ਵੀ ਉਹਨੂੰ ਪਿਸ਼ਾਬ ਬੰਦੀ ਹੋ ਗਈ। ਕੋਟ ਕਪੂਰੇ ਦੇ ਰਹਿਣ ਵਾਲਾ ਕਪੂਰਾ ਬਰਾੜ ਕਿਸੇ ਕੰਮ ਵਜ਼ੀਰ ਖਾਨ ਦੇ ਕੋਲ ਆਇਆ। ਉਹਨੇ ਆਖਿਆ ਉਹ ਕਪੂਰਿਆ ਮੈਂ ਜਦੋਂ ਦਾ ਬੱਚਿਆਂ ਨੂੰ ਸ਼ਹੀਦ ਕੀਤਾ ਨਾ ਉਦੋਂ ਦਾ ਮੈਨੂੰ ਚੈਨ ਨਹੀਂ ਆਉਂਦਾ ਤੇ ਕੁਝ ਦਿਨਾਂ ਤੋਂ ਮੈਨੂੰ ਪਿਸ਼ਾਬ ਬੰਦੀ ਹੋ ਗਈ ਮੈਂ ਤੰਗ ਬੜਾ। ਉਹਨੇ ਆਖਿਆ ਵਜ਼ੀਰ ਖਾਨ ਕੋਈ ਏਡਾ ਵੱਡਾ ਕਹਿਰ ਏਡਾ ਵੱਡਾ ਜ਼ੁਲਮ ਕਰਕੇ ਬੰਦਾ ਕਿਸ ਤਰ੍ਹਾਂ ਸੁਖੀ ਰਹਿ ਸਕਦਾ। ਉਹ ਸਾਹਿਬਜ਼ਾਦੇ ਤੇ ਵਾਪਸ ਨਹੀਂ ਆ ਸਕਦੇ ਜੇ ਆਪਣੀ ਭਲਾਈ ਚਾਹੁੰਦਾ ਨਾ ਤੇ ਉਹਨਾਂ ਦੀ ਕੋਈ ਮੰਨਤ ਬਣਾ। ਮੈਂ ਤੁਹਾਨੂੰ ਇਤਿਹਾਸ ਦੀ ਨਵੀਂ ਗੱਲ ਦੱਸਣ ਲੱਗਾ। ਸਿੱਖੋ ਫਿਰ ਉਹ ਵਜ਼ੀਰ ਖਾਨ ਨੇ ਉਹ ਕਿੱਟਾਂ ਇਕੱਠੀਆਂ ਕੀਤੀਆਂ ਜਿਨ੍ਹਾਂ ਵਿੱਚ ਸਾਹਿਬਜ਼ਾਦਿਆਂ ਨੂੰ ਚਿਣਿਆ ਸੀ ਉਹਨਾਂ ਦਾ ਇੱਕ ਥੜਾ ਬਣਾਇਆ ਜਿਹੜਾ ਆਪਾਂ ਦਰਸ਼ਨ ਕਰਦੇ ਹਾਂ। ਉਹ ਥੜਾ ਬਣਾਇਆ ਤੇ ਜਿੰਨਾ ਚਿਰ ਉਹ ਜੀਂਦਾ ਰਿਹਾ ਨਾ ਉਹਨਾਂ ਚਿਰ ਉੱਥੇ ਦੀਵਾ ਜਗਾ ਕੇ ਸਾਹਿਬਜ਼ਾਦਿਆਂ ਦੀ ਮੰਨਤ ਬਣਾਉਂਦਾ ਰਿਹਾ। ਤਾਂ ਕਰਕੇ ਜਾ ਕੇ ਉਹਦੀ ਇਹ ਬਿਮਾਰੀ ਅਰੋਗ ਹੋਈ। 6 ਸਾਲ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨੂੰ ਮੈਦਾਨੇ ਜੰਗ ਵਿੱਚ ਲਲਕਾਰ ਕੇ ਕਬਰ ਕੀਤਾ ਤੇ ਉਹਦਾ ਪਾਪ ਦਾ ਕਿਲਾ ਢਾ ਕੇ ਉੱਥੇ ਗੁਰਦੁਆਰਾ ਫਤਿਹ ਖੇਗੜ ਸਾਹਿਬ ਦੀ ਉਸਾਰੀ ਕੀਤੀ। ਸਿੱਖ ਪੰਥ ਦੇ ਕੇਸਰੀ ਨਿਸ਼ਾਨ ਸਾਹਿਬ ਚਲਾਏ। ਉਹਨਾਂ ਦੁੱਲੇ ਹੋਏ ਸ਼ਹੀਦਾਂ ਦੇ ਖੂਨ ਦਾ ਸਦਕਾ ਅਸੀਂ ਰਾਜ ਭਾਗ ਦੇ ਮਾਲਕ ਬਣੇ। ਆਓ ਗੁਰੂ ਦੀਆਂ ਬਖਸ਼ੀਆਂ ਹੋਈਆਂ ਸਰਦਾਰੀਆਂ ਨੂੰ ਸਾਰੇ ਸੰਭਾਲੀਏ। ਦਿੱਤਾ ਹੋਇਆ ਸਮਾਂ ਸਮਾਪਤ ਹੈ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ।
ਸਾਰੀਆਂ ਸੰਗਤਾਂ ਨੂੰ ਜੀ ਆਇਆਂ ਹੋਈਆਂ ਪੁੱਲਾਂ ਦੀ ਮਾਫ਼ੀ ਫਤਿਹ ਗੱਢ ਕੇ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।